ਨਾਮ ਮੇਰਾ ਜਸਵੰਤ ਸਿੰਘ, ਪਿੰਡ ਮੇਰਾ ਭਕਨਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ ਹਾਂ। ਪਹਿਲਾਂ weight ਬਹੁਤ ਜ਼ਿਆਦਾ ਸੀ, ਮੇਰਾ 1 ਕੁਇੰਟਲ ਤੇ 43 ਕਿਲੋ weight ਸੀ ਤੇ ਮੈਨੂੰ ਬਹੁਤ ਪ੍ਰੋਬਲਮ ਆ ਰਹੀਆਂ ਸੀ। ਮੈਨੂੰ ਸਾਹ ਦੀ ਪ੍ਰੋਬਲਮ ਆ ਰਹੀ ਸੀ ਤੇ ਰਾਤ ਨੂੰ ਸੁੱਤੇ ਪਏ ਮੇਰੇ ਘਰਾੜੇ ਬੜੇ ਵੱਜਦੇ ਸੀ। 2 ਕਦਮ ਹੀ ਥੋੜਾ ਚੱਲਣਾ ਮੈਨੂੰ ਸਾਹ ਬਹੁਤ ਜ਼ਿਆਦਾ ਚੜ ਜਾਂਦਾ ਸੀ। ਪਹਿਲਾਂ ਸ਼ੂਗਰ ਵਗੈਰਾ ਮੈਨੂੰ 200 250 ਹੁੰਦੀ ਜਾਂਦੀ ਸੀ। ਅੱਗੇ ਮੈਨੂੰ ਡਾਕਟਰ ਦੱਸਦੇ ਸੀ ਵੀ ਤੈਨੂੰ 1 ਮਹੀਨੇ ਦੇ ਵਿੱਚ ਅਟੈਕ ਵੀ ਹੋਣਾ। ਮੈਂ ਉੱਥੇ ਚੈੱਕ ਕਰਵਾਇਆ ਸੀ, ਤੇਰੀ ਜ਼ਿੰਦਗੀ ਨਾਲ ਕੁਝ ਵੀ ਹੋ ਸਕਦਾ ਵਾ। ਤੇ ਫਿਰ ਮੈਨੂੰ ਇੱਥੇ ਆਇਆ, ਇਹਨਾਂ ਡਾਕਟਰ ਸਾਹਿਬ ਹੋਣਾ ਕੋਲ ਆਪਰੇਟ ਕਰਵਾਇਆ ਤੇ ਬਹੁਤ ਵਧੀਆ ਮੇਰਾ ਇਹਨਾਂ ਨੇ ਆਪਰੇਟ ਕੀਤਾ। ਹੁਣ ਮੈਂ ਸ਼ੂਗਰ ਵੀ ਆਪਣੀ ਵਗੈਰਾ ਚੈੱਕ ਕਰਾਉਣਾ ਵਾ, 110 ਹੀ ਆਉਂਦੀ ਆ। ਹੁਣ ਮੈਨੂੰ ਕੰਮ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ, ਕੰਮ ਵੀ ਮੈਂ ਬਹੁਤ ਕਰਦਾ। ਹੁਣ ਮੇਰਾ weight ਜਿਹੜਾ 72 ਕਿਲੋ ਰਹਿ ਗਿਆ। ਹੁਣ ਮੈਂ ਪਹਿਲਾਂ ਨੂੰ ਹੁਣ ਜਿਹੜੀ ਮੇਰੀ ਜ਼ਿੰਦਗੀ ਆ ਮੈਂ ਬਹੁਤ ਵਧੀਆ ਸਮਝਦਾ ਇਹਨੂੰ ਤੇ ਮੈਂ ਬਹੁਤ ਹੁਣ ਸੁਖੀ ਹਾਂ। ਮੈਂ ਇਹੋ ਦੱਸਦਾ ਵੀ ਜਿਨ੍ਹਾਂ ਦਾ ਵੀਰ ਭਰਾਵਾਂ ਦਾ weight ਜ਼ਿਆਦਾ ਵਾ ਉਹ ਆਪਣੇ ਵੀਰ ਭਰਾ ਆ ਕੇ ਇੱਥੇ ਡਾਕਟਰ ਸਾਹਿਬ ਹੋਣਾ ਕੋਲ ਆਪਣਾ ਸਲਾਹ ਲੈਣ ਤੇ ਆਪਣਾ ਆਪਰੇਟ ਕਰਾਉਣ। ਵੀਰ ਜ਼ਿੰਦਗੀ ਆ ਤੇ ਸਭ ਕੁਝ ਆ,